ਕੋਨ ਉਹਦੇ ਵਿੱਚ ਦਿਸਣ ਨਹੀਂ ਡੇ ਤੇ ਮੈਂ ਸੋਚਿਆ ਵੀ ਅਗਰ ਮੈਂ ਟਰਾਲੇ ਦੀ ਪ੍ਰੈਕਟਿਸ ਦਿਖਾਉਣ ਡਿਆ ਤੇ ਕੋਨ ਨਹੀਂ ਵਿੱਚ ਦਿਸਣ ਡੇ ਤੇ ਫਿਰ ਮਕਸਦ ਕੀ ਆ ਹੈ ਨਾ ਟਰਾਲੇ ਦੀ ਪ੍ਰੈਕਟਿਸ ਦਿਖਾਉਣ ਦਾ। ਵੀਡੀਓ ਪੂਰੀ ਬਣੀ ਨਹੀਂ ਤੇ फ़ोन ਓਵਰਹੀਟ ਹੋ ਕੇ ਕਿਉਂਕਿ ਧੁੱਪੇ ਰੱਖਿਆ ਹੋਇਆ ਸੀਗਾ ਮੈਂ, ਬਟ ਜਿੰਨੀ ਵੀ ਬਣੀ ਆ ਉਹ ਮੈਂ ਵਲੌਗ ਦੇ ਵਿੱਚ ਲਾ ਦਿੰਦਾ। ਆਈਫੋਨਾਂ ਦੀ ਇਹ ਬਹੁਤ ਦਿੱਕਤ ਹੈ, ਓਵਰਹੀਟ ਹੋ ਜਾਂਦੇ ਆ। ਤੇ ਐਂਡਰੋਇਡ ਦੇ ਵਿੱਚ ਤਾਂ ਮੈਂ ਹਾਲੇ ਤਾਂ ਨਹੀਂ ਦੇਖਿਆ, ਆਈਫੋਨ ਦੀ ਮੈਨੂੰ ਇਹ ਕਮੀ ਜਿਹੀ ਇਹਦੀ ਲੱਗੀ ਆ। ਬਟ ਯਾ ਦੋਨੋਂ ਸਾਈਡ ਦੇ ਆਪਾਂ ਬੈਕ ਜਿਹੜੀ ਉਹ ਲਾਈ ਆ ਤੇ ਇੱਕ ਵਾਰੀ ਹੋਰ ਸੇਮ ਚੀਜ਼ ਇੱਕ ਵਾਰੀ ਹੋਰ ਲਾਉਂਗਾ ਮੈਂ। ਤੇ ਹੁਣ ਮੈਂ फ़ोन ਇੱਥੇ ਰੱਖਦਾ ਹਾਂ ਤੇ ਇੱਥੇ ਇੱਕ ਤਾਂ ਛਾਂ ਵੀ ਹੈਗੀ ਹੈ ਤੇ ਹੋਪਫੁਲੀ फ़ोन ਓਵਰਹੀਟ ਨਹੀਂ ਹੋਊਗਾ ਤੇ ਵੀਡੀਓ ਪ੍ਰੋਪਰ ਬਣ ਜੂਗੀ। ਤੇ ਜਿੱਦਾਂ ਦੀ ਵੀ ਹੋਈ ਤੇ ਹੁਣ ਇਹੀ ਆ। ਲੋ ਜੀ ਦੂਜੇ ਭਾਈ ਨੇ ਤੋਂ ਮੱਡ ਗਾੜ ਜਾ ਲਾਤਾ ਉਹਦੇ ਤੋਂ, ਮੇਬੀ ਉਹ ਟੁੱਟ ਗਿਆ ਜਾਂ ਕੁਝ ਜਾਂ ਉੱਦਾਂ ਹੀ ਲੱਗਾ ਹੋਣਾ। Is it broken? Yeah. Oh, binga ਜਿਹਾ ਹੋਇਆ ਉੱਥੋਂ। ਆਹ ਬਿੰਗੀ ਜੀ ਕਰਤੀ ਇਹਨੇ ਇੱਥੇ ਆ ਦੇ। ਚਲੋ ਆਲਰਾਈਟ, ਹੁਣ ਆ ਗਈ ਵਾਰੀ ਮੇਰੀ ਤੇ ਇੱਥੇ ਮੈਂ ਫੋਨ ਰੱਖ ਕੇ
फिर जावां हुण। एक तो मैं प्राइवेसी जिहड़ा लाया ना ये बड़ा पंगा जिहा पाउंदा आ। कौन सारे दिसन डे कि नहीं पता नहीं हुण। जिद्दां भी होया ते आही आ हुण। थोड़ा जिहा इहनूं पिछे कर देना ताकि फोन डिग भी पवे ते कोई बड़ा चक्कर जिहा ना पवे। ऑलराइट।
ਇੱਥੇ ਤੱਕ ਜਿਨ੍ਹਾਂ ਨੇ ਵੀਡੀਓ ਦੇਖੀ ਹੈ ਥੈਂਕ ਯੂ ਫॉर ਵਾਚਿੰਗ ਐਂਡ ਇੱਥੇ ਆਪਾਂ ਕਰਦੇ ਵੀਡੀਓ ਦਾ ਐਂਡ ਤੇ ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਤਦ ਤੱਕ ਟੇਕ ਕੇਅਰ ਸਟੇ ਹੈਲਦੀ ਤੇ ਬਾਏ ਬਾਏ।